ਆਪਣੇ ਸਪੁੱਤਰ ਰਵਿੰਦਰ ਸਿੰਘ ਬ੍ਰਹਮਪੁਰਾ ਲਈ ਘਰ ਘਰ ਜਾ ਕੇ ਵੋਟਾਂ ਮੰਗ ਰਹੇ ਸੀਨੀਅਰ ਟਕਸਾਲੀ ਅਕਾਲੀ ਆਗੂ ਰਣਜੀਤ ਸਿੰਘ ਬ੍ਰਹਮਪੁਰਾ ਨੇ ਆਪਣਾ ਨਿਸ਼ਾਨਾ ਸਿੱਧੂ ਪਰਿਵਾਰ ਉੱਤੇ ਰੱਖਿਆ ਤੇ ਦਾਅਵਾ ਕੀਤਾ ਕਿ ਅਕਾਲੀ ਭਾਜਪਾ ਗੱਠਜੋੜ ਕਦੇ ਵੀ ਨਹੀਂ ਟੁੱਟ ਸਕਦਾ। ਬੀਤੇ ਦਿਨ ਉੱਗੇ ਕਮੇਡੀਅਨ ਗੁਰਪ੍ਰੀਤ ਸਿੰਘ ਘੁੱਗੀ ਵੱਲੋਂ ਆਪ ਦਾ ਪੱਲਾ ਫੜਿਆ ਗਿਆ ਸੀ, ਜਿਸ ਉੱਤੇ ਟਕਸਾਲੀ ਆਗੂ ਤੇ ਲੋਕ ਸਭਾ ਮੈਂਬਰ ਰਣਜੀਤ ਸਿੰਘ ਬ੍ਰਹਮਪੁਰਾ ਵੱਲੋਂ ਚੁਟਕੀ ਲਈ ਗਈ ਹੈ। ਬ੍ਰਹਮਪੁਰਾ ਨੇ ਕਿਹਾ ਕਿ ਪੰਜਾਬ ਦੇ ਸਾਰੇ ਕਲਾਕਾਰ ਆਪ 'ਚ ਸ਼ਾਮਲ ਹੋ ਜਾਣ ਅਤੇ ਢੋਲਕੀਆਂ ਨਾਲ ਲੈ ਕੇ ਜਾਣ ਤਾਂ ਜੋ ਆਮ ਆਦਮੀ ਪਾਰਟੀ ਦੇ ਸਟੇਜਾਂ ਤੋਂ ਪ੍ਰੋਗਰਾਮ ਪੇਸ਼ ਕਰ ਸਕਣ। ਨਹੀਂ, ਉਹ ਤਾਂ ਉਹਦਾ ਆਪਣਾ ਨਿੱਜੀ ਫੈਸਲਾ ਜੀ, ਅੱਜ ਤੋਂ ਬਿਆਨ ਪੜਿਆ ਹੋਣਾ ਵਾ। ਉਹ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਸ਼ਾਹ ਜੀ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਪੋ ਵਿੱਚ ਦੀ ਮੀਟਿੰਗ ਹੋਈ ਆ, ਅੱਜ ਖੁੱਲ੍ਹ ਕੇ ਬਿਆਨ ਹੋਇਆ ਅਕਾਲੀ ਦਲ ਦੀ ਅਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਗੱਠਬੰਧਨ ਆ ਇਹ ਪੱਕਾ ਵਾ, ਮਜ਼ਬੂਤ ਆ ਅਤੇ ਗਾਂਹ ਚੱਲੇਗਾ ਜੀ। ਉਹ ਠੀਕ ਹੈ ਜੀ, ਉਹ ਇਕੱਠੇ ਹੋ ਜਾਣ ਅਤੇ ਉੱਥੇ ਢੋਲਕੀਆਂ ਢਾਲਕੀਆਂ ਲੈ ਜਾਣ ਅਤੇ ਵਜਾਉਣ ਸਾਰਾ ਕੁਛ, ਆਪਦਾ ਆਨੰਦ ਮੇਲਾ ਖੜਾਉਣਾ ਹੀ। ਉਹਨਾਂ ਨੂੰ ਕੀ ਕਹਿਣਾ ਜੀ, ਅਸੀਂ ਕੁਛ ਨਹੀਂ ਕਹਿਣਾ ਉਹਨਾਂ ਬਾਰੇ। ਸ਼੍ਰੋਮਣੀ ਅਕਾਲੀ ਦਲ ਐਸੀ ਵੱਡੀ ਜਮਾਤ ਆ, ਪੁਰਾਣੀ ਜਮਾਤ ਆ ਅਤੇ ਏਡੀਆਂ ਡੂੰਘੀਆਂ ਇਹਦੀਆਂ ਜੜ੍ਹਾਂ ਵਾਂ ਕਿ ਇਹਨੂੰ ਕੋਈ ਖਤਰਾ ਨਹੀਂ, ਇਹਦੀ ਜੈ ਜੈਕਾਰ ਹੁੰਦੀ ਰਹਿਣੀ ਹੈ ਭਾਰਤੀ ਜਨਤਾ ਪਾਰਟੀ ਦੀ ਸਾਡੇ ਨਾਲ। ਔਰ ਆਉਣ ਵਾਲੀਆਂ ਇਲੈਕਸ਼ਨਾਂ ਅਸੀਂ ਜਿੱਤਾਂਗੇ, 6ਵੀਂ ਵਾਰ ਚੀਫ ਮਿਨਿਸਟਰ ਬਣਾਵਾਂਗੇ ਬਾਦਲ ਸਾਹਿਬ ਨੂੰ।